खेती बिलों नूं लैके पिछले दिनों तो केंद्र सरकार दे खिलाफ किसानां दे विच बहुत वड्डा रोस है, गुस्सा है। हुण तक पिछले दो महीनों तो पंजाब दे विच सड़कां दे कंडे बैठ के रोस दा प्रगटावा शांतमई तौर ते कीता जा रहा सी, पर जदों सरकार दी फिर भी जागना खुली तां सरकार नूं जगाउण दे लई ओह दिल्ली वल नूं उस दा दरवाजा खड़काउण दे लई तुरे, ਤਾਂ ਹਰਿਆਣਾ ਸਰਕਾਰ ਨੇ ਮੋਦੀ ਦੀ ਸ਼ਹਿ ਦੇ ਉੱਤੇ ਪ੍ਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਪਰ ਇਹਨਾਂ ਅਣਖੀ ਪੰਜਾਬੀਆਂ ਨੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਕਿ ਉਸ ਦੀਆਂ ਵੱਡੀਆਂ ਵੱਡੀਆਂ ਸੁਰੱਖਿਆ ਦੀਆਂ ਰੋਕਾਂ ਤੋੜ ਕੇ ਦਿੱਲੀ ਦੀਆਂ ਬਰੂਹਾਂ 'ਤੇ ਜਾ ਬੈਠੇ। ਜਥੇਬੰਦੀਆਂ ਦੇ ਫੈਸਲੇ ਅਨੁਸਾਰ ਸੜਕਾਂ ਦੇ ਉੱਤੇ ਹੀ ਦਿੱਲੀ ਦੇ ਬਾਹਰ ਬਾਹਰ ਰੋਕ ਕੇ ਬੈਠਣ ਦਾ ਲਿਆ ਗਿਆ। ਉਸ ਦੇ ਉੱਤੇ ਅਸੀਂ ਮੌਜੂਦ ਹਾਂ ਕੁੰਡਲੀ ਸਿੰਘੂ ਬਾਰਡਰ ਦੇ ਉੱਤੇ, ਜਿੱਥੇ ਕਿ ਲੱਖਾਂ ਦੀ ਗਿਣਤੀ ਵਿੱਚ ਕਿਸਾਨ ਪੰਜਾਬ ਤੋਂ, ਹਰਿਆਣਾ ਤੋਂ ਅਤੇ ਨਾਲਲੇ ਹੋਰਨਾਂ ਸੂਬਿਆਂ ਤੋਂ ਜਮ੍ਹਾਂ ਹੋਣੇ ਸ਼ੁਰੂ ਹੋ ਗਏ ਨੇ ਅਤੇ ਨਿੱਤ ਦਿਨ ਉਹਨਾਂ ਵੱਲੋਂ ਘੰਟੀ ਦਿੱਲੀ ਦੀ ਖੜਕਾਈ ਜਾ ਰਹੀ ਹੈ ਅਤੇ ਭਾਵੇਂ ਰੋਜ਼ਾਨਾ ਉਹਨਾਂ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਗੱਲਬਾਤ ਦੀ, ਪਰ ਅਜੇ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਪਰ ਜੰਮੇ ਬੈਠੇ ਨੇ ਆਪਣੇ ਘਰ ਬਣਾ ਕੇ ਬੈਠੇ ਨੇ ਇੱਥੇ ਹੀ ਰਾਸ਼ਨ ਲੈ ਕੇ, ਅਤੇ ਅਸੀਂ ਦੇਖ ਰਹੇ ਹਾਂ ਉਹਨਾਂ ਦੇ ਜੋ ਹਾਲਾਤ ਨੇ। ਹਾਂਜੀ ਹਾਂਜੀ ਜੀ, ਮੁੰਡਿਆਂ ਦਾ ਹੋਇਆ ਕੋਈ ਨਹੀਂ, ਚਲੋ। ਅਤੇ ਸਾਡੇ ਕੋਲ ਗਾਇਕ ਕਲਾਕਾਰ ਵੀ ਪੰਜਾਬ ਤੋਂ, ਉਹਨਾਂ ਦਾ ਸਮਰਥਨ ਵੀ ਬਹੁਤ ਵੱਡਾ ਮਿਲ ਰਿਹਾ, ਉਹ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ ਅਤੇ ਸਾਰਿਆਂ ਨੂੰ ਰੂਬਰੂ ਤੁਹਾਡੇ ਕਰਾਂਗੇ। ਉਹਨਾਂ ਦਾ ਵੀ ਸਮਾਂ ਕੀਮਤੀ, ਅੱਗੇ ਵੀ ਜਾਣਾ ਹੁੰਦਾ, ਪਹਿਲਾਂ ਆਪਾਂ ਉਹਨਾਂ ਨਾਲ ਹੀ ਵਿਚਾਰ ਕਰ ਲੈਂਦੇ ਹਾਂ। ਜੋ ਅੱਜ ਕਿਸਾਨੀ ਸੰਘਰਸ਼ ਦਾ ਬਿਗਲ ਵੱਗ ਚੁੱਕਿਆ ਹੈ, ਜੋ ਮੋਦੀ ਸਰਕਾਰ ਵੱਲੋਂ ਕੀਤਾ ਗਿਆ ਹੈ, ਅੱਜ ਹਰ ਵਰਗ ਡਟ ਚੁੱਕਾ ਹੈ, ਵੱਡਾ ਸੰਘਰਸ਼ ਹੈ ਅਤੇ ਗਾਇਕ ਕਲਾਕਾਰ ਵੀ ਅੱਗੇ ਆਏ ਨੇ। ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਇਸ ਸੰਘਰਸ਼ ਨੂੰ? ਬਿਲਕੁਲ ਜੀ, ਗਾਇਕ ਸਾਡਾ ਇਹ ਕਿੱਤਾ ਹੈਗਾ ਕਿ ਪਰ ਅਸੀਂ ਹੈ ਤਾਂ ਕਿਸਾਨੀ ਦੇ ਨਾਲ ਸੰਬੰਧ ਪੰਜਾਬੀ ਹਾਂ, ਪੰਜਾਬ ਦੇ ਨਾਲ ਸੰਬੰਧ ਰੱਖਦੇ ਹਾਂ। ਜਦੋਂ ਪੰਜਾਬ 'ਤੇ ਕੋਈ ਵਿਪਤਾ ਆਉਂਦੀ ਹੈ ਤਾਂ ਸਾਡੇ ਵੀ ਜਿਹੜੇ ਦਿਲਾਂ ਦੇ ਵਿੱਚ ਦਰਦ ਹੁੰਦਾ, ਅਤੇ ਤਾਨਾਸ਼ਾਹੀ ਸਾਬਤ ਕਰ ਲਿਆ ਮੋਦੀ ਸਾਹਿਬ ਨੇ ਆਪਣੇ ਆਪ ਨੂੰ। ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਕਿ ਜਿਹੜਾ ਕਾਨੂੰਨ ਓਕੇ ਕਰਤਾ ਤਾਂ ਜਨਤਾ ਨੇ ਮੰਨ ਲਿਆ, ਪਰ ਮੈਂ ਸਮਝਦਾ ਕਿ ਜਿਹੜਾ ਹੁਣ ਹੱਥ ਪਾਇਆ ਇਹ ਕੀਰਤੀ ਲੋਕਾਂ ਨਾਲ, ਮਿਹਨਤਕਸ਼ ਲੋਕਾਂ ਨਾਲ ਉਹਨਾਂ ਨੇ ਜੰਗ ਛੇੜ ਲਈ, ਜਿਹੜੇ ਕਿ ਪਰਮਾਤਮਾ ਦੇ ਦਰਵੇਸ਼ ਲੋਕ ਨੇ, ਪਰਮਾਤਮਾ ਦੇ ਭਗਤ ਨੇ। ਮੈਨੂੰ ਲੱਗਦਾ ਇਸ ਮੋਰਚੇ ਦੇ ਵਿੱਚ ਪਰਮਾਤਮਾ ਆਪਣੇ ਸਾਰਿਆਂ ਤੋਂ ਇਲਾਵਾ ਖੁਦ ਵੀ ਸਹਾਈ ਹੋ ਕੇ ਸਾਡੇ ਨਾਲ ਲੜ ਰਿਹਾ। ਸੋ ਇਹ ਤੁਸੀਂ ਦੇਖ ਹੀ ਰਹੇ ਹੋ ਕਿੱਡੇ ਕਿੱਡੇ ਬੈਰੀਗੇਟ ਸਾਡੇ ਪੰਜਾਬੀਆਂ ਨੇ ਦੱਸਤਾ ਵੀ ਅਸੀਂ ਕੌਣ ਹੁੰਦੇ ਹਾਂ। ਵੱਡੇ ਵੱਡੇ ਬੈਰੀਗੇਟ ਤੋੜ ਕੇ ਬਿਨਾਂ ਕਿਸੇ ਭੁੱਖ ਪਿਆਸ ਦੇ, ਬਿਨਾਂ ਇਲਜ਼ਾਮ ਦੇ ਕੇ ਕਿ ਦਿੱਲੀ ਪਹੁੰਚ ਕੇ ਕੀ ਹੋਊ, ਅਤੇ ਆ ਕੇ ਦਿੱਲੀ ਦੀ ਛਾਤੀ 'ਤੇ ਬੈਠੇ ਨੇ ਮੋਰਚੇ ਲਾਈ। ਇਹ ਮੁਗਲਾਂ ਤੋਂ ਵੀ ਵੱਧ ਕੇ ਦੇਸ਼ ਦੇ ਅੰਨਦਾਤਾ ਨਾਲ ਬਹੁਤ ਵੱਡਾ ਧਰੋਹ ਤੱਕਾ ਕੀਤਾ ਜਾ ਰਿਹਾ। ਸ਼ਾਂਤਮਈ ਤੌਰ 'ਤੇ ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਬਿੱਲ ਪ੍ਰਵਾਨ ਨਹੀਂ, ਜਦੋਂ ਜਨਤਾ ਖੁਸ਼ ਨਾ ਹੋਵੇ ਤਾਂ ਰਾਜੇ ਨੂੰ ਵੀ ਜਨਤਾ ਦਾ ਦੇਖ ਕੇ ਚੱਲਣਾ ਚਾਹੀਦਾ। ਪਰ ਇਸ ਦੇ ਬਾਵਜੂਦ ਵੀ ਅਜੇ ਅੜੀਅਲ ਰਵੱਈਆ ਅਪਣਾਇਆ ਜਾ ਰਿਹਾ ਹੈ। ਬਿਲਕੁਲ ਜੀ, ਜਿਹੜੇ ਰਾਜੇ ਹੁੰਦੀ ਆ ਪਰਜਾ ਹੀ ਰਾਜੇ ਬਣਾਉਂਦੀ ਹੁੰਦੀ ਆ, ਪਰਜਾ ਤੋਂ ਵੱਡਾ ਨਹੀਂ ਲੋਕਤੰਤਰ ਦੇ ਵਿੱਚ। ਜਿਵੇਂ ਪੰਜਾਬ ਸੈਂਟਰ ਵੱਡਾ ਨਹੀਂ ਹੁੰਦਾ, ਲੋਕ ਵੱਡੇ ਹੁੰਦੇ ਨੇ ਲੋਕਤੰਤਰ ਦੇ ਵਿੱਚ। ਲੋਕਾਂ ਦੀ ਗੱਲ ਸਰਕਾਰ ਨੂੰ ਸੁਣਨੀ ਚਾਹੀਦੀ ਸੀ ਅਤੇ ਸੁਣਨੀ ਹੁਣ ਵੀ ਸੁਣਨੀ ਚਾਹੀਦੀ ਆ, ਅਸੀਂ ਤਾਂ ਇਹੀ ਕਹਾਂਗੇ। ਹਰਮਨ ਜੀ, ਸੰਘਰਸ਼ ਲੰਮਾ ਹੋ ਸਕਦਾ ਪਰ ਕਿਸਾਨਾਂ ਨੇ ਐਲਾਨ ਕਰ ਦਿੱਤਾ, ਤੁਸੀਂ ਦੇਖਦੇ ਘਰ ਕਮਰੇ ਆਪਣੇ ਸਮਝ ਕੇ ਬਣਾ ਕੇ ਬੈਠ ਗਏ ਨੇ, ਦਿਨ ਰਾਤ ਉਹ ਠੰਡਾਂ ਦੇ ਵਿੱਚ ਇੱਥੇ ਨੇ। ਅਤੇ ਕੀ ਤੁਹਾਡਾ ਭਾਈਚਾਰਾ, ਜਿਵੇਂ ਤੁਸੀਂ ਦੱਸਿਆ ਕਿ ਕਿਸਾਨ ਦੇ ਪੁੱਤਰ ਹਾਂ, ਤੁਹਾਡੀ ਅਗਵਾਈ ਨੌਜਵਾਨਾਂ ਦੇ ਵਿੱਚ ਬਹੁਤ ਕੰਮ ਕਰ ਰਹੀ ਹੈ, ਅਤੇ ਕਿਵੇਂ ਜੇ ਅਗਰ ਹਾਲਾਤ ਅੱਗੇ ਵੱਧਦੇ ਨੇ ਕੀ ਕਹਿਣਾ ਜੀ, ਤੁਸੀਂ ਕੀ ਸੋਚਦੇ ਹੋ? ਬਿਲਕੁਲ ਜੀ, ਹਾਲਾਤ ਸਾਨੂੰ ਕੱਲ੍ਹ ਤੋਂ ਹੀ ਪਤਾ ਸੀ, ਕੱਲ੍ਹ ਚੱਲੇ ਹੋਏ ਹਾਂ। ਸਾਨੂੰ ਪਤਾ ਕਿ ਸਰਕਾਰ ਛੇਤੀ ਮੰਨਣ ਵਾਲੀ ਨਹੀਂ ਹੈ, ਸਾਡੇ ਦਿਲ ਦੇ ਵਿੱਚ ਪਹਿਲਾਂ ਵੀ ਸੀ ਨਹੀਂ, ਅਸੀਂ ਬੈਠ ਕੇ ਫੈਸਲੇ ਉਡੀਕਦੇ, ਅਸੀਂ ਜਦੋਂ ਤੋਂ ਸ਼ੁਰੂ ਹੋਏ ਅੰਦੋਲਨ ਨਾਲ ਹਾਂ ਅਤੇ ਨਾਲ ਰਹਾਂਗੇ, ਅਤੇ ਸਰਕਾਰ ਨੂੰ ਝੁਕਣਾ ਪੈਣਾ, ਕਿਉਂਕਿ ਬਹੁਤ ਪੰਜਾਬੀ ਨੇ ਕਿਹੋ ਜਿਹਾ ਇੱਥੇ ਇਹਨਾਂ ਨੇ ਪ੍ਰਬੰਧ ਕੀਤਾ ਉਹਨੂੰ ਦੇਖ ਕੇ ਬੜਾ ਮਾਣ ਮਹਿਸੂਸ ਹੁੰਦਾ ਵੀ ਅਸੀਂ ਪੰਜਾਬ 'ਚ ਜੰਮਿਆ, ਅਸੀਂ ਪੰਜਾਬ ਕੌਮ ਦਾ ਇੱਕ ਹਿੱਸਾ, ਅਤੇ ਇੱਥੋਂ ਜਿਹੜਾ ਪਾਣੀ ਆ ਅਸੀਂ 25-25, 40-40 ਰੁਪਏ ਨੂੰ ਮਿਲਦਾ ਸੀ, ਕਿਸਾਨ ਆਪ ਲਈ ਬੈਠੇ ਨੇ, ਸਾਨੂੰ ਦੇ ਰਹੇ ਨੇ ਕਿ ਤੁਸੀਂ ਪੀਓ, ਅਤੇ ਇਹ ਕੌਮ ਹਾਰਨ ਵਾਲੀ ਹੈ ਨਹੀਂ, ਜਿੱਤ ਸਾਡੀ ਯਕੀਨ। ਇਹ ਵੀ ਵੱਡਾ ਮੈਸੇਜ ਆ ਰਿਹਾ, ਜਿਵੇਂ ਤੁਸੀਂ ਦੱਸਿਆ ਕਿ ਭਾਵੇਂ ਪ੍ਰਸ਼ਾਸਨ ਵੱਲੋਂ ਅਸੀਂ ਪਹਿਲੇ ਦਿਨਾਂ ਤੋਂ ਇੱਥੇ ਆਏ ਹਾਂ, ਕੋਈ ਲਾਈਟ ਦਾ, ਟੋਇਲਟ ਦਾ, ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ, ਪਰ ਕਿਉਂਕਿ ਜਿੱਥੇ ਪੰਜਾਬੀ
ਤੇ ਸਿੱਖ ਪਹੁੰਚ ਜਾਣ ਉੱਥੇ ਲੰਗਰ ਬਾਬਾ ਨਾਨਕ ਦਾ ਨਾਲ ਤੇ ਹੁਣ ਤੇ ਇੰਨਾ ਕੁਝ ਪਾਣੀ ਰਾਸ਼ਨ ਜਮ੍ਹਾਂ ਹੋ ਰਿਹਾ ਤੇ ਆਪਣੇ ਕੋਲ ਤਾਂ ਲੈ ਕੇ ਆਏ ਸੀ ਪਰ ਬਾਹਰੋਂ ਪਹੁੰਚ ਰਿਹਾ ਕਿ ਜਿਹੜੇ ਨੇੜੇ ਤੇੜੇ ਦੇ ਹੋਰ ਘਰ ਬੈਠੇ ਨੇ ਉਹਨਾਂ ਨੂੰ ਵੀ ਖੁੱਲ੍ਹਾ ਛਕਾਇਆ ਜਾ ਰਿਹਾ ਹੈ। ਬਿਲਕੁਲ ਜੀ, ਐਂਡ 'ਚ ਇੰਨਾ ਹੀ ਕਹੂੰਗਾ ਕਿ ਜ਼ਾਬਤੇ ਦੇ ਨਾਲ ਅਨੁਸ਼ਾਸਨ ਦੇ ਵਿੱਚ ਰਹਿ ਕੇ ਡਿਸਿਪਲਿਨ ਦੇ ਵਿੱਚ ਰਹਿ ਕੇ ਲੜਨ ਵਾਲੀ ਲੜਾਈਆਂ ਬੜੀਆਂ ਕੋਸ਼ਿਸ਼ਾਂ ਹੋਣਗੀਆਂ। ਤੁਹਾਨੂੰ ਕੋਈ ਖਾਲਸਤਾਨੀ ਕਹਿ ਰਿਹਾ, ਕੋਈ ਫਲਾਣਾ ਕਹਿ ਰਿਹਾ, ਇਹ ਇਕੱਲੀ ਜਿਹੜੀ ਪੰਜਾਬ ਮੋਹਰੀ ਹੋ ਕੇ ਚੱਲਿਆ, ਇਕੱਲੀ ਪੰਜਾਬ ਦੇ ਕਿਸਾਨਾਂ ਦੀ ਲੜਾਈ ਨਹੀਂ, ਸਾਰੇ ਹਿੰਦੁਸਤਾਨ ਦੇ ਲੜਾਈਆਂ ਦੀ, ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਹੈ ਜਿਹੜਾ ਇਹ ਅੱਜ ਪੰਜਾਬ ਆਪਣੀ ਦਲੇਰੀ ਦੇ ਨਾਲ ਲੜ ਰਿਹਾ, ਅੱਖ 'ਚ ਅੱਖ ਪਾ ਕੇ ਸੈਂਟਰ ਦੇ ਲੜ ਰਿਹਾ। ਸੋ ਆਪਾਂ ਡਿਸਿਪਲਿਨ ਦੇ ਵਿੱਚ ਰਹਿ ਕੇ ਠੰਡੇ ਮਤੇ ਨਾਲ ਜੋਸ਼ ਅਤੇ ਹੋਸ਼ ਤੋਂ ਕੰਮ ਲੈਣ ਦੀ ਲੋੜ ਆ। ਸੋ ਇਹ ਮੈਂ ਨੌਜਵਾਨਾਂ ਨੂੰ ਜ਼ਰੂਰ ਬੇਨਤੀ ਕਰੂੰਗਾ, ਆਪਾਂ ਜਿੱਤਾਂਗੇ। ਦੇ ਨਾਲ ਨੇ ਜਸਦੀਪ ਗਰੇਵਾਲ ਸਾਡਾ ਭਰਾ, ਬਹੁਤ ਹੀ ਅੱਛੇ ਗਾਣੇ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ, ਕਮਾਲ ਦੇ ਗਾਣੇ ਆ, ਮੋਟੀਵੇਸ਼ਨਲ ਸੌਂਗ ਜਿਹੜੇ ਇਹਨੇ ਅੱਜ ਤੱਕ ਗਾਏ ਨੇ ਭਰਾ ਨੇ, ਇਹ ਵੀ ਸਾਡੇ ਨਾਲ ਨੇ ਜੀ। ਕੋਈ ਕਿਸ਼ਾਨੀ ਤਾਂ ਤੁਹਾਡੇ ਕੋਲ ਹੋਵੇ, ਚਾਰ ਲਾਈਨਾਂ ਜ਼ਰੂਰ ਸੁਣਾਓ। ਜਿਹੜਾ ਗਾਣਾ ਜੀ, ਗਾਣੇ ਦੀਆਂ ਲਾਈਨਾਂ ਆਪਣੇ ਆਪ 'ਚ ਇਹ ਦੱਸਦੀਆਂ ਨੇ ਵੀ ਚਾਹੇ ਕੋਈ ਵੀ ਸੰਘਰਸ਼ ਆ, ਕਿਤੇ ਵੀ ਤੁਸੀਂ ਪਹੁੰਚਣਾ, ਇੱਕ ਛਾਲ 'ਚ ਨਹੀਂ ਪਹੁੰਚਿਆ ਜਾਂਦਾ ਹੁੰਦਾ, ਸਟੈਪ ਬਾਈ ਸਟੈਪ ਹੀ ਪਹੁੰਚਦੇ ਹਾਂ ਆਪਾਂ। ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੱਟੀਏ, ਪਹਿਲਾਂ ਪਹਿਲਾਂ ਕਿਸਮਤ ਨਖਰੇ ਕਰਦੀ ਹੁੰਦੀ ਆ, ਟੌਰ ਦੇਖ ਕੇ ਇੱਕ ਸੈਂਟਰ ਦੀ ਰੜਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਅਤੇ ਚੜੂਗੀ ਆਪਣੀ ਵੀ ਜ਼ਰੂਰ ਚੜੂਗੀ, ਜਿਵੇਂ ਬਾਈ ਹੁਣਾਂ ਨੇ ਦੱਸਿਆ। ਬਹੁਤ ਧੰਨਵਾਦ।